ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਬਣਾਉਣਾ ਦੱਸੂੰਗੀ ਇਹ ਵਾਲਾ ਡਿਜ਼ਾਈਨ। ਇਸ ਡਿਜ਼ਾਈਨ ਨੂੰ ਬਣਾਉਣ ਦੇ ਲਈ ਸਿਲਾਈ ਉੱਪਰ 3-3 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਚਾਹੀਦੇ ਨੇ ਤੇ ਕੁੰਡਾ ਵੱਧ। ਚਲੋ ਜੀ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ ਬਣਾਉਣਾ। ਪਹਿਲਾ ਕੁੰਡਾ ਇਸ ਤਰ੍ਹਾਂ ਹੀ ਉਤਾਰਾਂਗੇ। ਸਾਰੀ ਸਿਲਾਈ ਸਿੱਧੀ ਬੁਣ ਕੇ ਕੰਪਲੀਟ ਕਰਾਂਗੇ। ਪਹਿला कुंडा इस तरह ही उतारांगे। सारी सिलाई उल्टी बुन के कंप्लीट करांगे। दूसरी पहला कुंडा इस तरह ही उतारांगे। सारी सिलाई सीधी बुन के कंप्लीट करांगे। चौथी सिलाई पहला कुंडा इस तरह ही उतारांगे। सारी सिलाई उल्टी बुन के कंप्लीट करांगे। पंजवीं सिलाई पहला कुंडा इस तरह ही उतारांगे। एक कुंडे नूं छड्ड के इस तरह एक एक्स्ट्रा कुंडा बनावांगे। सिलाई पर इस तरह बल पावांगे। दो कुंडियां दा एक कुंडा करांगे। धागा अपनी साइड एक कुंडा उल्टा बुनांगे। धागा दूसरी साइड एक कुंडा छड्ड के इस तरह एक एक्स्ट्रा कुंडा बनावांगे। सिलाई पर इस तरह बल पावांगे। दो कुंडियां दा एक कुंडा करांगे। धागा अपनी साइड एक कुंडा उल्टा बुनांगे। धागा दूसरी साइड एक कुंडा छड्ड के सिलाई पा के एक एक्स्ट्रा कुंडा बनावांगे। सिलाई पर इस तरह बल पावांगे। दो कुंडियां दा एक कुंडा करांगे। धागा अपनी साइड एक कुंडा उल्टा बुनांगे। धागा दूसरी साइड एक कुंडा छड्ड के एक एक्स्ट्रा कुंडा बनावांगे। सिलाई पर इस तरह बल पावांगे। दो कुंडियां दा एक कुंडा करांगे। धागा अपनी साइड एक कुंडा उल्टा इक्को कुंडा छड्ड के एक एक्स्ट्रा कुंडा बनावांगे। सिलाई पर इस तरह बल पावांगे। दो कुंडियां दा एक कुंडा करांगे। धागा अपनी साइड एक कुंडा उल्टा धागा दूसरी साइड एक कुंडा छड्ड के एक एक्स्ट्रा कुंडा बनावांगे। सिलाई पर इस तरह बल पावांगे। दो कुंडियां दा एक कुंडा करांगे। धागा अपनी साइड एक कुंडा उल्टा धागा दूसरी साइड एक कुंडा छड्ड के एक एक्स्ट्रा कुंडा बनावांगे। सिलाई पर इस तरह बल पावांगे। दो कुंडियां दा एक कुंडा करांगे। लास्ट दा कुंडा सीधा बुनांगे। छेवीं सिलाई पहला कुंडा इस तरह ही उतारांगे। दो कुंडे उल्टे बुनांगे। जिहड़ा एक्स्ट्रा कुंडा बनाया सी अपने इहनूं बिन बुनिया उतारांगे। धागा दूसरी साइड एक कुंडा सीधा धागा अपनी साइड दो कुंडे उल्टे एक कुंडा बिना बुने उतारांगे। धागा दूसरी साइड एक कुंडा सीधा धागा अपनी साइड दो कुंडे उल्टे बुनांगे। एक कुंडा बिना बुने उतारांगे।
ਧਾਗਾ ਦੂਸਰੀ ਸਾਈਡ, ਇੱਕ ਕੁੰਡਾ ਸਿੱਧਾ ਬੁਣਾਂਗੇ, ਧਾਗਾ ਆਪਣੀ ਸਾਈਡ, 2 ਕੁੰਡੇ ਉਲਟੇ ਬੁਣਾਂਗੇ, ਇੱਕ ਕੁੰਡਾ ਬਿਨਾਂ ਬੁਣੇ ਉਤਾਰਾਂਗੇ, ਧਾਗਾ ਦੂਸਰੀ ਸਾਈਡ, ਇੱਕ ਕੁੰਡਾ ਸਿੱਧਾ ਬੁਣਾਂਗੇ, ਧਾਗਾ ਆਪਣੀ ਸਾਈਡ, 2 ਕੁੰਡੇ ਉਲਟੇ ਬੁਣਾਂਗੇ, ਇੱਕ ਕੁੰਡਾ ਬਿਨਾਂ ਬੁਣੇ ਉਤਾਰਾਂਗੇ, ਧਾਗਾ ਦੂਸਰੀ ਸਾਈਡ, ਇੱਕ ਕੁੰਡਾ ਸਿੱਧਾ ਬੁਣਾਂਗੇ, ਧਾਗਾ ਆਪਣੀ ਸਾਈਡ, 2 ਕੁੰਡੇ ਉਲਟੇ ਬੁਣਾਂਗੇ, ਇੱਕ ਕੁੰਡਾ ਬਿਨਾਂ ਬੁਣੇ ਉਤਾਰਾਂਗੇ, ਧਾਗਾ ਦੂਸਰੀ ਸਾਈਡ, ਇੱਕ ਕੁੰਡਾ ਸਿੱਧਾ ਬੁਣਾਂਗੇ, ਧਾਗਾ ਆਪਣੀ ਸਾਈਡ, 2 ਕੁੰਡੇ ਉਲਟੇ ਬੁਣਾਂਗੇ, ਇੱਕ ਕੁੰਡਾ ਬਿਨਾਂ ਬੁਣੇ ਉਤਾਰਾਂਗੇ ਤੇ ਲਾਸਟ ਦਾ ਕੁੰਡਾ ਉਲਟਾ ਬੁਣਾਂਗੇ। 7ਵੀਂ ਸਿਲਾਈ, ਪਹਿਲਾ ਕੁੰਡਾ ਇਸ ਤਰ੍ਹਾਂ ਹੀ ਉਤਾਰਾਂਗੇ। ਜਿਹੜਾ ਆਪਣੇ ਇਹ ਐਕਸਟਰਾ ਕੁੰਡਾ ਬਣਾਇਆ ਸੀ ਇਸ ਨੂੰ ਵੀ ਬਿਨ ਬੁਣੇ ਉਤਾਰ ਲਵਾਂਗੇ, ਧਾਗਾ ਆਪਣੀ ਸਾਈਡ, 2 ਕੁੰਡੇ ਉਲਟੇ ਬੁਣਾਂਗੇ, ਇਸ ਐਕਸਟਰਾ ਕੁੰਡੇ ਨੂੰ ਇਹਨਾਂ ਦੇ ਉੱਪਰ ਦੀ ਉਲਟਾ ਦੇਵਾਂਗੇ। ਇਸ ਤਰ੍ਹਾਂ ਇੱਕ ਕੁੰਡਾ ਉਲਟਾ ਬੁਣਾਂਗੇ, ਧਾਗਾ ਦੂਸਰੀ ਸਾਈਡ, ਇੱਕ ਕੁੰਡਾ ਬਿਨਾਂ ਬੁਣੇ ਉਤਾਰਾਂਗੇ, ਧਾਗਾ ਆਪਣੀ ਸਾਈਡ, 2 ਕੁੰਡੇ ਉਲਟੇ ਬੁਣਾਂਗੇ ਤੇ ਇਸ ਐਕਸਟਰਾ ਕੁੰਡੇ ਨੂੰ ਇਹਨਾਂ ਦੇ ਉੱਪਰ ਦੀ ਉਲਟਾ ਦਾਂਗੇ। ਇੱਕ ਕੁੰਡਾ ਉਲਟਾ ਬੁਣਾਂਗੇ, ਧਾਗਾ ਦੂਸਰੀ ਸਾਈਡ, ਇੱਕ ਕੁੰਡਾ ਬਿਨਾਂ ਬੁਣੇ ਉਤਾਰਾਂਗੇ, ਧਾਗਾ ਆਪਣੀ ਸਾਈਡ, 2 ਕੁੰਡੇ ਉਲਟੇ ਬੁਣਾਂਗੇ, ਇਸ ਐਕਸਟਰਾ ਕੁੰਡੇ ਨੂੰ ਇਹਨਾਂ ਦੇ ਉੱਪਰ ਦੀ ਉਲਟਾ ਦਾਂਗੇ। ਇੱਕ ਕੁੰਡਾ ਉਲਟਾ ਬੁਣਾਂਗੇ, ਧਾਗਾ ਦੂਸਰੀ ਸਾਈਡ, ਇੱਕ ਕੁੰਡਾ ਬਿਨਾਂ ਬੁਣੇ ਉਤਾਰਾਂਗੇ, ਧਾਗਾ ਆਪਣੀ ਸਾਈਡ, 2 ਕੁੰਡੇ ਉਲਟੇ ਬੁਣਾਂਗੇ, ਇਸ ਐਕਸਟਰਾ ਕੁੰਡੇ ਨੂੰ ਇਹਨਾਂ ਦੇ ਉੱਪਰ ਦੀ ਉਲਟਾ ਦਾਂਗੇ। ਇੱਕ ਕੁੰਡਾ ਉਲਟਾ ਬੁਣਾਂਗੇ, ਧਾਗਾ ਦੂਸਰੀ ਸਾਈਡ, ਇੱਕ ਕੁੰਡਾ ਬਿਨਾਂ ਬੁਣੇ ਉਤਾਰਾਂਗੇ, ਧਾਗਾ ਆਪਣੀ ਸਾਈਡ, 2 ਕੁੰਡੇ ਉਲਟੇ ਬੁਣਾਂਗੇ, ਇਸ ਐਕਸਟਰਾ ਕੁੰਡੇ ਨੂੰ ਇਹਨਾਂ ਦੇ ਉੱਪਰ ਦੀ ਉਲਟਾ ਦਾਂਗੇ। ਇੱਕ ਕੁੰਡਾ ਉਲਟਾ ਬੁਣਾਂਗੇ, ਧਾਗਾ ਦੂਸਰੀ ਸਾਈਡ, ਇੱਕ ਕੁੰਡਾ ਬਿਨਾਂ ਬੁਣੇ ਉਤਾਰਾਂਗੇ, ਧਾਗਾ ਆਪਣੀ ਸਾਈਡ, 2 ਕੁੰਡੇ ਉਲਟੇ ਬੁਣਾਂਗੇ, ਐਕਸਟਰਾ ਕੁੰਡੇ ਨੂੰ ਇਹਨਾਂ ਦੇ ਉੱਪਰ ਦੀ ਉਲਟਾ ਦਾਂਗੇ। ਇੱਕ ਕੁੰਡਾ ਉਲਟਾ, ਧਾਗਾ ਦੂਸਰੀ ਸਾਈਡ, ਇੱਕ ਕੁੰਡਾ ਬਿਨਾਂ ਬੁਣੇ ਉਤਾਰਾਂਗੇ, ਧਾਗਾ ਆਪਣੀ ਸਾਈਡ, 2 ਕੁੰਡੇ ਉਲਟੇ ਬੁਣਾਂਗੇ, ਇਸ ਐਕਸਟਰਾ ਕੁੰਡੇ ਨੂੰ ਇਹਨਾਂ ਦੇ ਉੱਪਰ ਦੀ ਉਲਟਾ ਦਾਂਗੇ ਤੇ ਲਾਸਟ ਦਾ ਕੁੰਡਾ ਸਿੱਧਾ ਬੁਣਾਂਗੇ। 8ਵੀਂ ਸਿਲਾਈ, ਪਹਿਲਾ ਕੁੰਡਾ ਇਸ ਤਰ੍ਹਾਂ ਹੀ ਉਤਾਰਾਂਗੇ, ਸਾਰੀ ਸਿਲਾਈ ਉਲਟੀ ਉਲਟੀ ਬੁਣ ਕੇ ਕੰਪਲੀਟ ਕਰਾਂਗੇ। ਇਹਨਾਂ 8 ਸਿਲਾਈਆਂ ਨੂੰ ਬਾਰ-ਬਾਰ ਰਿਪੀਟ ਕਰਦੇ ਜਾਓ ਤੇ ਇੱਕ ਸ਼ਾਨਦਾਰ ਡਿਜ਼ਾਈਨ ਤਿਆਰ ਕਰਦੇ ਜਾਓ। ਵੀਡੀਓ ਨੂੰ ਲਾਈਕ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਥੈਂਕ ਯੂ।